PP08 है। बेहद भयानक सड़क हादसे दी तस्वीरां ने जिस नूं देख के किसी दी वी रूह कंब जाए, जिथे एक नहीं दो नहीं चार गड्डियां दी आपसी टक्कर हुई है। इत्थे दो ट्रकां दे विचाले दो कारां चकना चूर हो गईयां, जिन्हां दे विच दो मासूम बच्चियां दे नाल एक व्यक्ति दी मौत हो गई है। दस्सिया जा रहा है कि ये दो कारां अगे जा रहे एक ट्रक दे पिछे पिछे चल रहीयां सन। जिवें ही ट्रक दे वल्लों लेन बदली जांदी है तां कारां चालक भी अपनी रफ्तार हौली कर लैंदे ने, पर इसे विचाले पिछों आंदी एक तेज रफ्तार ट्रक ने जिसकी ब्रेक नहीं लगी तो उसने ना कारां नूं टक्कर मार दिती, जो अगे जा रहे ट्रक दे विच जा वज्जियां। टक्कर इन्नी जबरदस्त हुई है कि कार बुरी तरह दे नाल चकना चूर हो गई है, जिस विच बच्चे ते एक व्यक्ति सवार सी, तिन्हां दी ही थाए ही मौत हो गई है। हादसा बिलासपुर दे ऋषिकेश दे विच वापरिया, जिथे दो ट्रकां दे विचाले ये दो कारां बुरी तरह दे नाल पिचक गईयां, चकना चूर हो गईयां। तस्वीरां देखो ते कार दा हाल देखो, किसे पास्यों भी कार दा कोई भी पुर्जा सलामत नहीं है। कार बुरी तरह दे नाल चकना चूर हो चुकी है ते इस विच बैठे बच्चियां ते व्यक्तियां दा हाल तुसीं सोच ही सकदे हो कि होया होएगा, क्योंकि एक ट्रक अगे ते एक पिछे, ते जदों पिछले ट्रक तो टक्कर मारी जांदी ना दो कारां नूं तां ये अगले ट्रक दे विच जाके वजदियां ने ते बुरी तरह दे नाल चकना चूर हो जांदियां ने। एक कार दा तां बहुत ज़्यादा नुकसान होया है, जो बुरी तरह दे नाल तबाह हो गई है। इसे कार दे विच बच्चे ते उह व्यक्ति सवार सी जिन्हां दी मौत हो गई है। बच्चियां दी उम्र 7 साल ते 9 साल दसी जा रही है, जबकि व्यक्ति दी उम्र 39 साल सी, जो जलंधर दे रहण वाले सी ते जलंधर तो ही ਇਹ ਇਸ ਰੋਡ ਤੇ ਆ ਰਹੇ ਸੀ ਜਿਸ ਦੌਰਾਨ ਹਾਦਸਾ ਵਾਪਰਿਆ। ਦੱਸ ਦੇ ਕਿ ਕਿਰਤਪੁਰ ਮਨਾਲੀ 4 ਲੇਨ ਦੇ ਉੱਤੇ ਜ਼ਿਲ੍ਹਾ ਬਿਲਾਸਪੁਰ ਦੇ ਰਿਸ਼ੀਕੇਸ਼ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਜਲੰਧਰ ਤੋਂ ਇੱਕ ਪਰਿਵਾਰ ਜਿਸ ਦੇ ਵਿੱਚ ਦੋ ਮਾਸੂਮ ਬੱਚੇ ਵੀ ਸਵਾਰ ਸਨ, ਇੱਕ ਵਿਅਕਤੀ ਸਵਾਰ ਸੀ, ਉਹ ਜਾ ਰਹੇ ਸਨ। ਉਹਨਾਂ ਦੇ ਨਾਲ ਇੱਕ ਹੋਰ ਕਾਰ ਚੱਲ ਰਹੀ ਸੀ ਤੇ ਅੱਗੇ ਅੱਗੇ ਟਰੱਕ ਚੱਲ ਰਿਹਾ ਸੀ, ਤੇ ਜਿਵੇਂ ਹੀ ਟਰੱਕ ਦੇ ਵੱਲੋਂ ਆਪਣੀ ਲੇਨ ਬਦਲੀ ਜਾਂਦੀ ਹੈ ਤਾਂ ਕਾਰ ਚਾਲਕ ਤਾਂ ਆਪਣੀ ਰਫ਼ਤਾਰ ਹੌਲੀ ਕਰ ਲੈਂਦੇ ਨੇ, ਪਰ ਪਿੱਛੋਂ ਆਉਂਦੇ ਇੱਕ ਤੇਜ਼ ਰਫ਼ਤਾਰ ਟਰੱਕ ਤੋਂ ਸੰਭਾਲ ਨਹੀਂ ਹੋਇਆ, ਬ੍ਰੇਕ ਨਹੀਂ ਲੱਗੀ ਤੇ ਉਸਨੇ ਇਹਨਾਂ ਕਾਰਾਂ ਨੂੰ ਟੱਕਰ ਮਾਰ ਦਿੱਤੀ, ਜੋ ਅੱਗੇ ਜਾ ਰਹੇ ਟਰੱਕ 'ਚ ਵੱਜ ਗਈਆਂ। ਟੱਕਰ ਇੰਨੀ ਜ਼ਬਰਦਸਤ ਹੋਈ ਕਿ ਕਾਰ ਦਾ ਕੁਛ ਵੀ ਨਹੀਂ ਬਚਿਆ ਤੇ ਇਸ ਵਿੱਚ ਸਵਾਰ ਬੱਚੇ ਤੇ ਵਿਅਕਤੀ ਜਿਨ੍ਹਾਂ ਦੀ ਥਾਂ ਹੀ ਜਾਨ ਨਿਕਲ ਗਈ। ਪਰਿਵਾਰਾਂ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ ਤੇ ਉੱਧਰ ਜਿਹੜੇ ਲੋਕ ਜ਼ਖਮੀ ਨੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਸਾਰੀਆਂ ਨੁਕਸਾਨੀਆਂ ਗੱਡੀਆਂ ਨੂੰ ਕਬਜ਼ੇ 'ਚ ਲਿਆ ਗਿਆ ਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਕੱਲ ਜੋ ਹੈ ਇਹ ਦੋ ਟਰੱਕ ਔਰ ਦੋ ਗਾੜੀਓ ਕੇ ਬੀਚ ਮੇਂ ਐਕਸੀਡੈਂਟ ਹੁਆ ਹੈ। ਉਸਮੇਂ ਜੋ ਹੈ ਟਰੱਕ ਇੱਕ ਹੀ ਤਰਫ ਕੋ ਜਾ ਰਹੇ ਟਰੱਕ ਦੋਨੋਂ ਟਰੱਕ ਇੱਕ ਹੀ ਤਰਫ ਕੋ ਜਾ ਰਹੇ ਔਰ ਦੋਨੋਂ ਹੀ ਛੋਟੀ ਗਾੜੀਆਂ ਵੀ ਇੱਕ ਤਰਫ ਕੋ ਜਾ ਰਹੀ ਥੀ। ਆਗੇ ਟਰੱਕ ਚਲਾ ਹੁਆ ਥਾ ਲੈਫਟ ਸਾਈਡ ਪੇ, ਤੋ ਇਹ ਗਾੜੀਆਂ ਵੀ ਚੱਲੀ ਹੋਈ ਥੀ। ਟਰੱਕ ਵਾਲੇ ਨੇ ਇੱਕਦਮ ਆਪਣੀ ਸਾਈਡ ਬਦਲੀ ਔਰ ਉਹ ਰਾਈਟ ਸਾਈਡ ਕੋ ਆ ਗਿਆ ਔਰ ਉਸਨੇ ਜੋ ਹੈ ਪਿੱਛੇ ਨਹੀਂ ਦੇਖਾ ਕਿ ਪਿੱਛੇ ਕੌਣ ਸੀ ਗਾੜੀ ਆ ਰਹੀ ਔਰ ਉਸਕੋ ਜੋ ਟੱਕਰ ਲੱਗ ਗਈ ਪਿਛਲੀ ਗਾੜੀ ਕੋ ਔਰ ਜੋ ਪਿੱਛੇ ਸੇ ਟਰੱਕ ਆ ਰਹਾ ਥਾ ਉਸਸੇ ਵੀ ਬ੍ਰੇਕ ਨਹੀਂ ਲੱਗੀ ਔਰ ਉਸਨੇ ਵੀ ਦੋਨੋਂ ਗਾੜੀਆਂ ਕੋ ਹਿੱਟ ਕਰ ਦਿਆ, ਜਿਸਮੇ ਕਿ ਲੋਕ ਜੋ ਹੈ ਉਹ ਇੰਜਰਡ ਹੋਏ ਹੈ, ਉਨਕੋ ਹਸਪਤਾਲ ਮੇਂ ਦਾਖਿਲ ਕਰ ਦਿਆ ਹੈ। ਟਰੱਕ ਚਾਲਕ ਕੇ ਖਿਲਾਫ਼ ਜੋ ਹੈ ਮੁਕੱਦਮਾ ਦਰਜ ਕਰ ਲਿਆ।